ਦਸ ਖੋਏ ਤੇ ਖੋਏ ਕਿੱਥੋਂ ਕਿਤੇ ਚੱਕੀ ਫੋਨ ਤੈਨੇ ਹਾਂਜੀ ਕਿੱਥੋਂ ਕਿੱਥੇ ਫੋਨ ਚੱਕੇ ਆ ਸ਼ਹਿਰ ਚ ਕੋਈ ਨਹੀਂ ਇਹ ਕੰਮ ਕਿਉਂ ਕਰਨ ਲੱਗਿਆ ਤੂੰ ਪਰ ਨਸ਼ੇ ਦੀ ਤੌਰ ਤੇ ਹੋ ਗਈ ਹੈ ਚਿੱਟੇ ਦੀ ਤੌਰ ਤੇ ਹੋ ਗਈ ਅਸਾਂ ਨਸ਼ਾ ਵੀ ਕਰਦਾ ਤੂੰ ਆਕਾਸ਼ ਕੁਮਾਰ ਚੋਰੀ ਦੇ ਸੰਬੰਧ ਚ ਫੜਿਆ ਜੀ ਇਹ ਵਾਰਦਾਤਾਂ ਮੰਨਿਆ ਕਾਫੀ ਜ਼ਿਆਦਾ ਕਿਸ ਤਰ੍ਹਾਂ ਦੀ ਵਾਰਦਾਤ ਕਰਦਾ ਸੀ ਇਹ ਤੇ ਚਪਟ ਮਾਰ ਕੇ ਮੋਬਾਈਲ ਹੀ ਖੁੰਦਾ ਜੀ ਅੱਛਾ ਜੀ ਤੇ ਹੁਣ ਕਿਹਦੀ ਸ਼ਿਕਾਇਤ ਤੇ ਕਾਬੂ ਆਇਆ ਇਹ ਇਹ ਮਮਤਾ ਰਾਣੀ ਹੈ ਜੀ ਮਮਤਾ ਰਾਣੀ ਤੇ 18 ਤਰੀਕ ਨੂੰ ਮੋਬਾਈਲ ਖੋਇਆ ਸੀ ਹਸਪਤਾਲ ਦੇ ਗੇਟ ਤੋਂ ਤੇ ਉਹਦੀ ਸ਼ਿਕਾਇਤ ਤੇ ਮੁਕਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜੀ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਰਿਮਾਂਡ ਲੈ ਕੇ ਤਾਂ ਬਰਾਮਦ ਕਿੰਨੇ ਕੀ ਵਾਰਦਾਤਾਂ ਇਹਨੇ ਮੰਨੀਆਂ ਇਹ ਵਾਰਦਾਤਾਂ ਕਾਫੀ ਮੰਨਿਆ ਕਿ ਨੇੜੇ 8-10 ਵਾਰਦਾਤਾਂ ਮੰਨ ਗਿਆ ਜੀ ਸਾਰੇ ਮੋਬਾਈਲਾਂ ਦੀ ਕੀਤੀਆਂ ਨੇ ਮੋਬਾਈਲਾਂ ਵੀ ਕੀਤੀਆਂ ਨੇ ਜੀ 10 ਕ ਫੋਨ ਖੋਏ ਨਹੀਂ 10 ਖੋਏ ਤੇ ਖੋਏ ਕਿੱਥੋਂ ਕਿਤੇ ਚੱਕੀ ਦੀ ਫੋਨ ਤੈਨੇ ਹਾਂਜੀ ਕਿੱਥੋਂ ਕਿਤੇ ਫੋਨ ਚੱਕੇ ਆ ਸ਼ਹਿਰ ਚ ਕੋਈ ਨਹੀਂ ਇਹ ਕੰਮ ਕਿਉਂ ਕਰਨ ਲੱਗਿਆ ਤੂੰ ਪਰ ਨਸ਼ੇ ਦੀ ਤੌਰ ਤੇ ਹੋ ਗਈ ਹੈ ਚਿੱਟੇ ਦੀ ਤੌਰ ਤੇ ਹੋ ਗਈ ਅਸਾਂ ਨਸ਼ਾ ਵੀ ਕਰਦਾ ਤੂੰ ਆਕਾਸ਼ ਕੁਮਾਰ ਚੋਰੀ ਦੇ ਸੰਬੰਧ ਚ ਫੜਿਆ ਜੀ ਇਹ ਵਾਰਦਾਤਾਂ ਮੰਨਿਆ ਕਾਫੀ ਜ਼ਿਆਦਾ ਕਿਸ ਤਰ੍ਹਾਂ ਦੀ ਵਾਰਦਾਤ ਕਰਦਾ ਸੀ ਇਹ ਇਹ ਚਪਟ ਮਾਰ ਕੇ ਮੋਬਾਈਲ ਹੀ ਖੁੰਦਾ ਜੀ ਅੱਛਾ ਜੀ ਤੇ ਹੁਣ ਕਿਹਦੀ ਸ਼ਿਕਾਇਤ ਤੇ ਕਾਬੂ ਆਇਆ ਇਹ ਇਹ ਮਮਤਾ ਰਾਣੀ ਹੈ ਜੀ ਮਮਤਾ ਰਾਣੀ ਤੇ 18 ਤਰੀਕ ਨੂੰ ਮੋਬਾਈਲ ਖੋਇਆ ਸੀ ਹਸਪਤਾਲ ਦੇ ਗੇਟ ਤੋਂ ਤੇ ਉਹਦੀ ਸ਼ਿਕਾਇਤ ਤੇ ਮੁਕਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜੀ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਰਿਮਾਂਡ ਲੈ ਕੇ ਤਾਂ ਬਰਾਮਦ ਕਿੰਨੇ ਕੀ ਵਾਰਦਾਤਾਂ ਇਹਨੇ ਮੰਨੀਆਂ ਇਹ ਵਾਰਦਾਤਾਂ ਕਾਫੀ ਮੰਨਿਆ ਕਿ ਨੇੜੇ 8-10 ਵਾਰਦਾਤਾਂ ਮੰਨ ਗਿਆ ਜੀ ਸਾਰੇ ਮੋਬਾਈਲਾਂ ਦੀ ਕੀਤੀਆਂ ਨੇ ਮੋਬਾਈਲਾਂ ਵੀ ਕੀਤੀਆਂ ਨੇ ਜੀ 10 ਕ ਫੋਨ ਖੋਏ ਨਹੀਂ 10 ਖੋਏ ਤੇ ਖੋਏ ਕਿੱਥੋਂ ਕਿਤੇ ਚੱਕੀ ਦੀ ਫੋਨ ਤੈਨੇ ਹਾਂਜੀ ਕਿੱਥੋਂ ਕਿਤੇ ਫੋਨ ਚੱਕੇ ਆ ਸ਼ਹਿਰ ਚ ਕੋਈ ਨਹੀਂ ਇਹ ਕੰਮ ਕਿਉਂ ਕਰਨ ਲੱਗਿਆ ਤੂੰ ਪਰ ਨਸ਼ੇ ਦੀ ਤੌਰ ਤੇ ਹੋ ਗਈ ਹੈ ਚਿੱਟੇ ਦੀ ਤੌਰ ਤੇ ਹੋ ਗਈ ਅਸਾਂ ਨਸ਼ਾ ਵੀ ਕਰਦਾ ਤੂੰ ਆਕਾਸ਼ ਕੁਮਾਰ ਚੋਰੀ ਦੇ ਸੰਬੰਧ ਚ ਫੜਿਆ ਜੀ ਇਹ ਵਾਰਦਾਤਾਂ ਮੰਨਿਆ ਕਾਫੀ ਜ਼ਿਆਦਾ ਕਿਸ ਤਰ੍ਹਾਂ ਦੀ ਵਾਰਦਾਤ ਕਰਦਾ ਸੀ ਇਹ ਚਪਟ ਮਾਰ ਕੇ ਮੋਬਾਈਲ ਹੀ ਖੁੰਦਾ ਜੀ ਅੱਛਾ ਜੀ ਤੇ ਹੁਣ ਕਿਹਦੀ ਸ਼ਿਕਾਇਤ ਤੇ ਕਾਬੂ ਆਇਆ ਇਹ ਇਹ ਮਮਤਾ ਰਾਣੀ ਹੈ ਜੀ ਮਮਤਾ ਰਾਣੀ ਤੇ 18 ਤਰੀਕ ਨੂੰ ਮੋਬਾਈਲ ਖੋਇਆ ਸੀ ਹਸਪਤਾਲ ਦੇ ਗੇਟ ਤੋਂ ਤੇ ਉਹਦੀ ਸ਼ਿਕਾਇਤ ਤੇ ਮੁਕਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜੀ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਰਿਮਾਂਡ ਲੈ ਕੇ ਤਾਂ ਬਰਾਮਦ ਕਿੰਨੇ ਕੀ ਵਾਰਦਾਤਾਂ ਇਹਨੇ ਮੰਨੀਆਂ ਇਹ ਵਾਰਦਾਤਾਂ ਕਾਫੀ ਮੰਨਿਆ ਕਿ ਨੇੜੇ 8-10 ਵਾਰਦਾਤਾਂ ਮੰਨ ਗਿਆ ਜੀ ਸਾਰੇ ਮੋਬਾਈਲਾਂ ਦੀ ਕੀਤੀਆਂ ਨੇ ਮੋਬਾਈਲਾਂ ਵੀ ਕੀਤੀਆਂ ਨੇ ਜੀ 10 ਕ ਫੋਨ ਖੋਏ ਨਹੀਂ 10 ਖੋਏ ਤੇ ਖੋਏ ਕਿੱਥੋਂ ਕਿਤੇ ਚੱਕੀ ਦੀ ਫੋਨ ਤੈਨੇ ਹਾਂਜੀ ਕਿੱਥੋਂ ਕਿਤੇ ਫੋਨ ਚੱਕੇ ਆ ਸ਼ਹਿਰ ਚ ਕੋਈ ਨਹੀਂ ਇਹ ਕੰਮ ਕਿਉਂ ਕਰਨ ਲੱਗਿਆ ਤੂੰ ਪਰ ਨਸ਼ੇ ਦੀ ਤੌਰ ਤੇ ਹੋ ਗਈ ਹੈ ਚਿੱਟੇ ਦੀ ਤੌਰ ਤੇ ਹੋ ਗਈ ਅਸਾਂ ਨਸ਼ਾ ਵੀ ਕਰਦਾ ਤੂੰ ਆਕਾਸ਼ ਕੁਮਾਰ ਚੋਰੀ ਦੇ ਸੰਬੰਧ ਚ ਫੜਿਆ ਜੀ ਇਹ ਵਾਰਦਾਤਾਂ ਮੰਨਿਆ ਕਾਫੀ ਜ਼ਿਆਦਾ ਕਿਸ ਤਰ੍ਹਾਂ ਦੀ ਵਾਰਦਾਤ ਕਰਦਾ ਸੀ ਇਹ ਚਪਟ ਮਾਰ ਕੇ ਮੋਬਾਈਲ ਹੀ ਖੁੰਦਾ ਜੀ ਅੱਛਾ ਜੀ ਤੇ ਹੁਣ ਕਿਹਦੀ ਸ਼ਿਕਾਇਤ ਤੇ ਕਾਬੂ ਆਇਆ ਇਹ ਇਹ ਮਮਤਾ ਰਾਣੀ ਹੈ ਜੀ ਮਮਤਾ ਰਾਣੀ ਤੇ 18 ਤਰੀਕ ਨੂੰ ਮੋਬਾਈਲ ਖੋਇਆ ਸੀ ਹਸਪਤਾਲ ਦੇ ਗੇਟ ਤੋਂ ਤੇ ਉਹਦੀ ਸ਼ਿਕਾਇਤ ਤੇ ਮੁਕਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜੀ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਰਿਮਾਂਡ ਲੈ ਕੇ ਤਾਂ ਬਰਾਮਦ ਕਿੰਨੇ ਕੀ ਵਾਰਦਾਤਾਂ ਇਹਨੇ ਮੰਨੀਆਂ ਇਹ ਵਾਰਦਾਤਾਂ ਕਾਫੀ ਮੰਨਿਆ ਕਿ ਨੇੜੇ 8-10 ਵਾਰਦਾਤਾਂ ਮੰਨ ਗਿਆ ਜੀ ਸਾਰੇ ਮੋਬਾਈਲਾਂ ਦੀ ਕੀਤੀਆਂ ਨੇ ਮੋਬਾਈਲਾਂ ਵੀ ਕੀਤੀਆਂ ਨੇ ਜੀ